जी की हाल चाल है। उम्मीद है सारे ठीक ठाक होंगे। तो अज मोटरसाइकिल की थोड़ी सर्विस करवा के लिया वो दिखाना तुम्हें मैं। देखो डीलैक्स है 12 या 13 मॉडल है। तो उस तो बाद तुम्हें उत्थे भी रिव्यू दिखावे बकायदा स्टैंड है। तो उस तो बाद आप उत्थे देखते हैं की कुछ बनता। ठीक है उस तो बाद आ देखो जी सारा काम कराना जोड़ा आ जगह लीक कर दी है सारी ये होगी। दूसरी साइड भी है वो भी लीक कर दी है जिमें इस जगह पर लीक करता थले। तो होर देखते हैं जोड़ा भी कुछ माड़ा मोटा होया वो भी करवावे। बाकी देखते हैं किमें कंडीशन। आह ये दूसरी साइड है जी ये किक वाली जगह भी लीक कर दी है। तो उपर तो जी क्लच वाली जगह होंगी वो भी लीक कर दी है। तो कुछ किधरों आ लीक करता। ठीक है जितों जितों भी लीक करता ना यार हर एक जगह दिखावे कोशिश करने की ठीक करवावे इनू। तो उस तो बाद देखते हैं फिर 1 महीने बाद इसका रिव्यू लवेंगे की कंडीशन है। थोड़ा जा कंडीशन खराब है जाली लगे पे है कोई गल नहीं वैसे वधिया चली जाता कोई दिक्कत नहीं अजे तक। थोड़ा बहुत लीकेज जितों भी है वो ठीक करवावे। तो उत्थे जाके गल करते हैं आप बाकी फिर मिलते हैं उत्थे फिर। मैनू मिस्त्री साहब कहते मोटरसाइकिल धवा के लियाओ। मैं क्या जी धवा लियाने है। तो मोटरसाइकिल धवा के लिया सी साफ सूफ वधिया ओके हो गया सी। मिट्टी घट्टा लग्या सी जोड़ा वैसे थोड़ा ज़्यादा ही साफ सी मोटरसाइकिल अपना सारा नहीं मोटरसाइकिल धवा के लिया कला कह सकते हो इंजन ही धोता अपना जिदे को धो के लिया वो भी अपना यार दोस्त ही सीगा। तो इंजन वगैरह साफ कर लिया सारा कुछ ओके कर लिया। इदों बाद बस ਇਹਦਾ जिन्नी भी डेंटिंग पेंटिंग है खुला खलाई वो सारी करनी है। आ जाओ फिर तुहानू दिखाने जी खुला खलाई की कुछ खोलिया। देखो जी हाँ जी साइड किक होंगी है उस साइड खोल ली है सारी क्लच प्लेटा आ जांदियां ने। ठीक है आ दूसरी साइड फिल्टर साफ करी जाता अपना मिस्त्री साहब अंदरों पेट्रोल पेट्रोल मार के। तो ये भी साफ कर लिया। इधरों भी आप खोलांगे इंजन का हिस्सा जो भी खोलांगे। बाकी काम करता ठीक ठाक जी करता फिल्टर देखो दूसरा आ गया लोहे वाला मैं क्या भी है वो देखो तेल भी कढ़ रखे आप सारा खाली करता भी जो बूंद बूंद निकली वो सारा निकल करवाई जाते थे। बाकी कुछ हो गया काफ़ी काम ये है हम देख लो उधर चैक करता है पर मैनू कुछ ज़्यादा कहने की लोड़ नहीं पैंदी आप ही करी जाता तुसीं आप ही देख लो। ऐ मुंडा सियाना यार कोई वो नहीं गा। होर की कुछ रह गया था भाई बस हो गया थोड़ी है पिछला देख लो इन्हें आदा फिल्टर भी साफ कराया। उस तो बाद इधरले पासे वाली जी लीकेज है थोड़ी जी थले जी शो होंगी सी दिखाई सी तुहानू मैं। तो वो भी ठीक करूँगा। कुछ मैनू लग्या टैमकां की आवाज़ होंगी जी छन छाइयां की विचों आती होंगी है जिवें झांझर छनकदी है उस तरह सी वो भी करूँगा। तो परली साइड कोशिश की हीरो की ओरिजिनल पवाने की कोई भी चीज़ है रेस वाली तार है ये लो जी। कुछ रबड़ा भी ने निक्कियां मोटियां जियां पता नहीं की कुछ है फिर इन्हों का काम यही जानना ਆਪਾਂ ਨੂੰ ਲੀकेज नहीं चाहिए ਉਹਦੇ ਪਿੱਛੇ ਇਹ ਗਾਰੰਟੀ ਦੇ ਰਿਹਾ। ਬਾਕੀ ਇਹ ਜੇ ਕੰਮ ਕਰਵਾਉਣਾ ਵੀ ਹੋਵੇ ਨਾ ਤਾਂ ਆਇਆ ਕਰੋ ਇਹਦੇ ਕੋਲੇ ਮੁੰਡਾ ਸਿਆਣਾ ਕੋਈ ਬੜਾ ਜਿਵੇਂ ਕਹਿੰਦੇ ਦੂਜੇ ਮਿਸਤਰੀ ਕਰਦੇ ਹੁੰਦੇ ਆ
ਕਿ ਨਹੀਂ ਜੀ ਇਹ ਤਾਂ ਇਦਾਂ ਹੀ ਹੋਊਗਾ ਜਾਂ ਕੁਝ ਵੀ ਹੈ, ਉੱਦਾਂ ਨਹੀਂ ਕਰਦਾ। ਦੇਖੋ ਉਹ ਬੈਠਾ ਮਗਰ, ਹੈ ਨਾ। ਚਲੋ ਤੇ ਇੱਧਰਲੇ ਪਾਸੇ ਦਿਖਾਉਂਦਾ ਸੀ ਮੈਂ ਤੁਹਾਨੂੰ ਕਿ ਇੱਧਰਲਾ ਕੰਮ ਹੈ ਨਾ ਜਿਹੜਾ, ਉਹ ਆਹ ਹੈ, ਸਾਰਾ ਕੁਝ ਹੀ ਖੋਲ ਲਿਆ। ਇੱਧਰਲੇ ਪਾਸੇ ਵੀ ਲੀਕੇਜ ਸੀਗੀ ਇਹਦੇ ਜੀ। ਹੋ ਰਿਹਾ ਕੁਛ, ਦੇਖਦੇ ਹਾਂ ਤਾਂ ਕਿੰਨਾ ਕੰਮ, ਕਿੰਨਾ ਕੁ ਟਾਈਮ ਲੱਗੂਗਾ ਹੋਰ। ਇੱਧਰਲੀ ਸਾਈਡ ਮੈਂ ਤੁਹਾਨੂੰ ਦਿਖਾਈ ਸੀਗੀ, ਜਿਹਦੇ ਵਿੱਚ ਇੱਕ ਤਾਂ ਇੱਧਰ ਕਲੱਚ ਵਾਲੀ ਤਾਰ ਸੀਗੀ, ਇੱਕ ਆਹ ਸੀਗੀ ਕੀ ਕਹਿੰਦੇ ਹਨ ਕਿੱਕ, ਤੇ ਦੋਨਾਂ ਚੋਂ ਤੇਲ ਲੀਕ ਸੀਗਾ, ਲੀਕੇਜ ਹੁੰਦੀ ਸੀ, ਸਮਝ ਨਹੀਂ ਆ ਰਹੀ ਸੀ ਕਿਵੇਂ ਕੁਛ ਹੈ। ਜੋ ਕੁਛ ਵੀ ਹੈ ਚਲੋ ਤੇ ਕਰ ਰਹੇ ਆ ਹੌਲੀ ਹੌਲੀ, ਦੇਖਦੇ ਹਾਂ ਦੁਆ। ਅੱਜ ਸਾਡੇ ਇੱਥੇ ਲਾਈਟ ਵੀ ਹੈ ਨਹੀਂ ਗੀ ਤੇ ਗਰਮੀ ਵੀ ਬਹੁਤ ਜ਼ਿਆਦਾ ਹੈ। ਕੋਸ਼ਿਸ਼ ਕਰਾਂਗੇ ਹਰ ਇੱਕ ਚੀਜ਼ ਠੀਕ ਕਰਵਾਉਣ ਦੀ। ਅੱਛਾ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਦਾ ਕਿ ਇਹਦਾ 1 ਮਹੀਨੇ ਬਾਅਦ ਇਹਨੂੰ ਦੇਖਾਂਗੇ ਕਿੰਨੀ ਕੁ ਆਵਾਜ਼ ਆਉਂਦੀ ਹੈ, ਕੀ ਕੁਛ ਹੈ। ਉਦੋਂ ਬਾਅਦ ਇਹਦੇ ਕੋਲੇ ਵੀ ਦਿਖਾਵਾਂਗੇ, ਬਕਾਇਦਾ ਤੁਹਾਨੂੰ ਦੱਸੂਗਾ ਵੀ ਮੈਂ ਕੀ ਕੁਛ ਹੈ ਕੀ ਨਹੀਂ ਹੈ। ਮਿਲਦੇ ਹਾਂ ਫਿਰ, ਓਕੇ। ਇੱਧਰੋਂ ਆਹ ਸਾਰਾ ਕੁਛ ਹੈ, ਟੱਪੇ ਟੁੱਪੇ ਖੋਲ੍ਹਾ, ਨੀਟੇ ਦਾ ਨੰਬਰ ਹੈ। ਤੇ ਉੱਧਰੋਂ ਇੱਕ ਇਹਦੀ ਆ ਰੇਸ ਰੂਸੀ, ਮੈਂ ਰੇਸ ਵਾਲੀ ਤਾਰ ਹੀ ਨਵੀਂ ਪਈ, ਕੋਈ ਮੈਨੂੰ ਤੰਗ ਕਰਦੀ ਸੀਗੀ, ਸੋ ਇਸ ਕਰਕੇ ਮੈਂ ਇਹਨੂੰ ਕਿਹਾ ਮੈਂ ਨਵੀਂ ਪਾ ਦਿਓ ਆਪਣੀ। ਤੇ ਆਹ ਜੈਨ ਜਿਹੜੇ ਵੀ ਪੈਂਦੇ ਕਲੱਚ ਵਾਲੀ ਤਾਰ 'ਚ ਜੋ ਵੀ ਪੈਣਗੇ। ਇੱਕ ਆਹ ਚੀਜ਼ ਨਾ ਯਾਰ ਮੈਨੂੰ ਬਹੁਤ ਦਿੱਕਤ ਦਿੱਤੀ ਇਹਨੇ, ਤੇ ਤੁਹਾਨੂੰ ਵੀ ਦੱਸੂਗਾ ਇਹ ਹੈ ਕੀ ਹੈ। ਇਹਦੇ 'ਚ ਪਾਣੀ ਦਾ ਅਤੇ ਤੇਲ ਦਾ ਮਿਕਸਰ ਹੋਇਆ ਪਿਆ ਇਹ, ਦੋਨਾਂ ਦਾ ਵਿੱਚ ਚੱਲ ਕੇ ਇੰਜਨ ਚੱਲਦਾ ਰਿਹਾ, ਨਹੀਂ ਧਿਆਨ ਦਿੱਤਾ ਮੈਂ ਵੀ, ਉਹਦਾ ਕਰਕੇ ਇਹ ਮਿਕਸਰ ਬਣ ਗਿਆ। ਤੇ ਇਹ ਲੀਕ ਮੈਂ ਤੁਹਾਨੂੰ ਦੱਸਦਾ ਪਾਣੀ ਕਿੱਥੋਂ ਦੀ ਵੜਿਆ, ਆਹ ਜਗ੍ਹਾ ਆਹ ਜਗ੍ਹਾ ਵਿੱਚ ਦੀ ਪਾਣੀ ਵੜਿਆ, ਤੇ ਇਸ ਜਗ੍ਹਾ ਵਿੱਚ ਦੀ ਪਾਣੀ ਵੜਨ ਕਰਕੇ ਉਹਦੇ 'ਚ ਸਾਰਾ ਦੇਖੋ ਤੁਸੀਂ, ਆਹ ਦੇਖੋ ਇਸ ਤਰ੍ਹਾਂ ਦਾ ਲਿਕੁਇਡ ਬਣ ਗਿਆ। ਇਹ ਹੋ ਸਕਦਾ ਦਿੱਕਤ ਵੀ ਦੇ ਦਿੰਦਾ ਮੈਨੂੰ, ਕਿਉਂਕਿ ਹਜੇ ਤੱਕ ਤਾਂ ਕੋਈ ਦਿੱਤੀ ਨਹੀਂ ਸੀ, ਹੋ ਸਕਦਾ ਦਿੱਕਤ ਦੇ ਵੀ ਸਕਦਾ ਸੀ। ਬਾਕੀ ਉਸ ਤੋਂ ਬਾਅਦ ਪਤਾ ਲੱਗਦਾ ਕੀ ਬਣਦਾ। ਇਸ ਤੋਂ ਬਾਅਦ ਤੁਹਾਨੂੰ ਓਕੇ ਕਰਕੇ ਬਾਈਕ ਦਿਖਾਉਣੀ ਹੈ। Wait a minute. Who are you? ਬਾਈਕ ਕੰਪਲੀਟ ਹੋਣ ਤੋਂ ਬਾਅਦ ਆ ਕੰਡੀਸ਼ਨ ਹੈ ਜੀ, ਕਿਰਾਂ ਸਾਰੀਆਂ ਸੀਲਾਂ ਵਗੈਰਾ ਜਿੰਨਾ ਵੀ ਸਾਰਾ ਕੁਝ ਸੀਗਾ ਉਹ ਸਾਰਾ ਕੰਪਲੀਟ ਕਰਤਾ। ਤੇ ਉਸ ਤੋਂ ਬਾਅਦ ਦੇਖਦੇ ਹਾਂ ਬਾਕੀ ਕੀ ਕੁਛ ਹੈ। ਕਿਰਾਂ ਲੀਕੇਜ ਤਾਂ ਹੈ ਨਹੀਂ, ਟੈਸਟ ਡਰਾਈਵ ਵੀ ਹੋ ਗਈ ਆ, ਸੀਲਾਂ ਵੀ ਨਵੀਆਂ ਹੋ ਗਈਆਂ, ਇੱਥੇ ਵੀ ਨਵਾਂ ਇੱਕ ਰਿੰਗ ਜੇ ਪੈਂਦੇ ਹੁੰਦੇ ਇਹਦੇ 'ਚ ਅੱਗੇ ਜਾ ਕੇ, ਤੇ ਉਹ ਵੀ ਨਵੇਂ ਹੋ ਗਏ। ਇੱਧਰ ਗੈਸਕਟ ਵਗੈਰਾ ਜੋ ਵੀ ਕੁਝ ਸੀਗਾ ਤਕਰੀਬਨ ਆਲਮੋਸਟ ਸਾਰਾ ਡਨ ਕਰਤਾ ਆਪਾਂ। ਤੇ ਉਸ ਤੋਂ ਬਾਅਦ ਮਿਸਤਰੀ ਜੀ ਅੰਦਰ ਬੈਠੇ ਆ। ਲਓ ਜੀ, ਇਹਨਾਂ ਨੇ ਆਪਣਾ ਦੂਜਾ ਕੰਮ ਸ਼ੁਰੂ ਕਰ ਲਿਆ। ਚਲੋ ਇਹਨਾਂ ਨਾਲ ਵੀ ਗੱਲ ਕਰਦੇ ਹਾਂ ਆਪਾਂ ਕੀ ਹੁੰਦਾ। ਹਾਂਜੀ ਜਨਾਬ, ਓਕੇ ਆਈ ਸਰ? ਹਾਂਜੀ ਓਕੇ। ਚਲੋ ਠੀਕ ਹੈ। ਤੇ ਇਹਦੀ ਤੁਸੀਂ ਗਰੰਟੀ ਵੀ ਦਿੰਦੇ ਹੁੰਦੇ ਹੋ ਕੋਈ ਸਰਵਿਸ ਕਰਨ ਤੋਂ ਬਾਅਦ? ਸਰ ਲਾਈਫ ਟਾਈਮ ਗਾਰੰਟੀ ਹੈ ਜੀ। ਲਾਈਫ ਟਾਈਮ ਹੈ, ਤੁਸੀਂ ਦੇਖ ਲਓ ਲਾਈਫ ਟਾਈਮ ਗਾਰੰਟੀ ਦੇ ਰਹੇ ਆ ਇਹ। ਤੇ ਉਸ ਤੋਂ ਬਾਅਦ ਲਾਈਫ ਤਾਂ ਕਿਸੇ ਦੀ ਨਹੀਂ ਹੁੰਦੀ ਵੈਸੇ, ਖੈਰ ਬਾਹਲੀ ਚਲਦੀ, ਤੇ ਕੋਈ ਪਤਾ ਨਹੀਂ ਹੁੰਦਾ। ਚਲੋ ਠੀਕ ਹੈ, ਗੱਡੀ ਦਾ ਨਾਮ ਗੱਡੀ ਹੁੰਦਾ। ਹਾਂ ਚਲਦੀ ਦਾ ਨਾਮ ਗੱਡੀ ਹੁੰਦਾ। ਚਲੋ ਭਰਾ ਠੀਕ ਹੈ, ਓਕੇ, ਮਿਲਦੇ ਆ ਫਿਰ।